सत श्री अकाल जी सारिआं नूं। होर ठीक ठाक हो? होर की बना रहे हो? बड़े लेट हो रहा ब्लॉग अपना, क्योंकि थोड़ा जिहा परेशान चल रहा ही मैं भी। हुण आया सोनू भाई नाल कि आपां गड्डी भरी ही, बाकी ब्लॉग तुसीं सोनू भाई दा देख लिओ। पहले गड्डी ठीक कराण गए ही इहदे नाल, ते गड्डी फिर भरी है हुण यूपी दी। यूपी जा रहे ना? यूपी दी भरी है मऊ दी, पंचकूले तो अपना सेव। बाकी तुसीं उत्थे देख लिओ मैनू। ते होर हुण असीं चढ़े होए हां के एम पी दे गाजियाबाद वाला हाईवे, जिहड़ा राई तों निकलदा है, कंडक्टर साइड नूं मुड़दा। ते कल आपां थक गए सी बहुत ज़्यादा, ते सो गए ही। ते मैं कहा चल यार ब्लॉग शुरू करिए। हुण सोनू चला रहा गड्डी ते मैं बैठा। अपने हालात बड़े ख़राब होए ने, चाह चू पीनी, चाह चू नहीं पीती हले तक। तो है ही नहीं, मैं ही कहा ही इनू, मैं तो पिछे रौला पा रहा ही चाह परोठा खा लें। मैं ही इनू कहा ही के एम पी से खावे जाके कुछ पीवे, उत्थे इतने तो कुछ भी नहीं है, खाली बस चलते चलो चलते चलो। बाकी है बाहर का व्यू है, खेत ही खेत ने इधर। जदों तो चल रहे हैं, हो गया 20 किलोमीटर आ गए हैं, तो खेत ही खेत आ रहे हैं। हैलो जी सोनू भाई नाल करो। ठीक ठाक हो सारे? बड़ी मेहनत करता पे बंदा, मिलते हैं अगे चाह चू पीने नाले कागजों भी पाने। होर जी है अपनी महिंद्रा की गड्डी, तुम दिखावे हूँ अगे। हाइट भी बहुत ज़्यादा, घर जाना सी असी रात, घर भी नहीं गए से हाइट करके, तो बारों बार निकले आए हैं। चलो मिलते हैं, ब्लॉग करता शुरू, दिखाने तुम तो अगे का कोई मनोरंजन चंगा जहा। चलो जी आप पहुँच गए फिर आप इधर मेरठ बाईपास से। मेरठ वाला बाईपास ही होना? हाँ मेरठ में जाता है इतों की, और हमने लगा बोर्ड। हाँ मेरठ गाजियाबाद आप सीधा जाना पलवल नूं। भाई मैं तो फर्स्ट टाइम आया इधर नूं, मेरठ मुरठ तो काफ़ी बार चला गया, 6-7 बारी आ गया मेरठ, पर उदी आने शामली वालों आ जा रहा परे नूं। ते उपर पुल अद्धा ही छड़ता उन्होंने इधरों भी। हाँ दिल्ली दुल्ली तो आ रहा होना ना, दिल्ली तो ही आ रहा होना। हाँ दो है, एक मेरठ तो पहले कटता, एक मेरठ तो अगे जाके निकलता है पार करके। हाँ पुल घूम फिर के बनता पाया भाई, जिन्हां दे घर सी उन्हां दी ते वैल्यू बड़ी पै गई है ना घरां दी, ओह जिहड़े कोठियां सामने मकान जे बहुत वैल्यू पै गई है। ओए उत्थे दे नंबर ने अंबाला कैंट दे, ओह दे HR01 HR85 मोटरसाइकलां दे शायद आगरा वृंदावन आओ। चलो जी मिलते हैं तुहानूं थोड़ी होर अगे जाके। चाह दा तां कोई सिस्टम जी मिल ही नहीं रहा ना, पानी भी नहीं है साढ़े को पानी तो भी निकात हो फिर कुछ आ ही नहीं रहा, की करिए इतने। गलती मेरी सारी, मैं क्या उत्थे चढ़ के पीवे, इन मैं पूछा कहता होएगा, मैं क्या चल कोई गल नहीं फिर, बाकी कोई नहीं बैठे हैं जी, थोड़ा सफ़र कर लेंगे। होर मिलते हैं दोनों अगे जाके। हाँ जी ते आपां बहुत देर बाद नोएडा वाला एक्सप्रैस पार करके हूँ रोड के उत्ते पंप सीगा, मतलब नीचे थोड़ा जिहा उतर के वो खड़ी अपनी गड्डी सामने, तो उत्थों दी आपां फिर हैरी जी है हाइट है अपनी। हूँ आपां इत्थे उतरे हैं चाह चू पीन लगे हाँ, सोनू गया हाथ पैर मूँह धोण, आ थोड़ी जी चाह की दुकान दिखी, तो चाह चू पी के हूँ आपां फिर बनाने अगे की वीडियो।
ਤੇ ਬਾਕੀ ਭਾਈ ਬਹੁਤ ਭੁੱਖੇ ਮਰ ਗਏ ਯਾਰ ਇਹਦੇ ਤੇ ਆ ਕੇ ਰੋਡ ਦੇ ਉੱਤੇ ਚੜ ਕੇ ਬਣਾਉਂਦੇ ਹਾਂ ਅੱਗੇ ਵੀਡੀਓ ਸ਼ਾਇਦ ਮੈਨੂੰ ਦੇਗਾ ਹੁਣ ਚਲਾਉਣ ਨੂੰ ਫਿਰ ਬਣਾਉਂਦਾ ਮੈਂ ਵੀਡੀਓ ਅੱਗੇ ਹਾਂਜੀ ਤੇ ਮੈਂ ਕਿਹਾ ਸੀ ਨਾ ਸੋਨੂੰ ਮੈਨੂੰ ਦੇਗਾ ਚਲਾਉਣ ਨੂੰ ਗੱਡੀ ਤੇ ਮੇਰੇ ਲਾ ਤਾ ਨੰਬਰ ਇਹਨੇ ਤੇ ਖੜ ਗਿਆ ਉੱਧਰ ਪਾਣੀ ਖੜਿਆ ਨਾ ਤਾਂ ਕਰਕੇ ਅੱਗੇ ਖੜ ਗਿਆ ਕਹਿੰਦਾ ਲਿਆ ਫਿਰ ਉੱਧਰ ਨੂੰ ਚਲੋ ਜੀ ਸੇਬ ਭਰੇ ਨੇ ਤੇ ਕਰੀਏ ਆਪਾਂ ਅੱਜ ਸ਼ੁਰੂਆਤ ਤੇ ਰਾਤੀ ਵੀ ਚਲਾਈ ਸੀ ਰਾਤੀ ਬਸ ਇੰਨੀ ਕਿਹਾ ਬੜਾ ਧੱਕਾ ਕੀਤਾ ਕਹਿੰਦਾ ਬਣਾ ਲਾ ਵਲੋਗ ਆਪਣਾ ਮੈਂ ਕਿਹਾ ਮੈਂ ਨਹੀਂ ਬਣਾਉਣਾ ਵਲੋਗ ਆ ਰਿਹਾ ਬੜਾ ਬੜਾ ਠੱਗ ਯਾਰ ਇੱਥੇ ਨਾ ਬੰਦਾ ਮਤਲਬ ਠੱਗ ਬਹੁਤ ਠੱਗੀ ਬਹੁਤ ਕਰਦੇ ਨੇ ਯਾਰ ਬੰਦੇ ਨਾਲ ਚਲੋ ਸਮਾਨ ਇੱਕ ਮਿੰਟ ਅਤੇ ਆਪਾਂ ਪਾਣੀ ਭਰ ਲਿਆ ਬੋਤਲਾਂ ਆਪਣੀ ਸ਼ਿਕਾਇਤ ਵੀ ਦੂਰ ਕਰ ਰਹੇ ਹਾਂ ਬਾਬੇ ਦਾ ਨਾਮ ਲੈ ਕੇ ਸਟਾਰਟ ਵਾਹਿਗੁਰੂ ਰਾਤੀ ਵੀ ਚਲਾਈ ਸੀ ਅਤੇ ਨਿਊਟਲ ਕਰਕੇ ਹੁੰਦੀ ਸਟਾਰਟ ਹੋਈ ਬਹਿ ਗਏ ਹਾਂ ਵੱਡੇ ਉਸਤਾਦ ਜੀ ਮਾਰੇ ਹਮ ਛੋਟੇ ਉਸਤਾਦ ਜੀ ਚਲੋ ਜੀ ਚੱਲੀਏ ਅੱਗੇ ਬਣਾਉਂਦੇ ਹਾਂ ਫਿਰ ਵੀਡੀਓ ਚੱਲ ਕੇ ਲਓ ਜੀ ਚੱਲ ਪਏ ਆਪਾਂ ਫਿਰ ਚੜ ਗਏ ਹਾਈਵੇ 'ਤੇ ਲੈ ਕੇ ਬਾਬਾ ਜੀ ਦਾ ਨਾਮ ਅਤੇ ਸੋਨੂੰ ਬਾਈ ਲੱਗੇ ਥੋੜ੍ਹਾ ਜਿਹਾ ਟਰਾਂਸਪੋਰਟਰ ਨਾਲ ਦੇਖ ਕੇ ਹੋਟਲ ਜਾ ਕੋਈ ਠੀਕ ਜਾ ਰੋਟੀ ਰੋਟੀ ਖਾ ਕੇ ਫਿਰ ਚੱਲਾਂਗੇ ਚਲੋ ਜੀ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਲਾਲ ਹੋਈਆਂ ਪਈਆਂ ਮੇਰੀਆਂ ਪੂਰੀਆਂ ਐਨ ਨੀਂਦ ਆ ਰਹੀ ਹੈ ਅਤੇ ਅਸੀਂ ਹੁਣ ਉਤਰੇ ਹਾਂ ਰੁਕੇ ਹਾਂ ਹੋਟਲ 'ਤੇ ਮਥੁਰਾ ਤੋਂ ਪਹਿਲੇ ਹਾਂ ਅਤੇ ਨਹਾਉਣਾ ਧੋਣਾ ਕਰੀਏ ਸੋਨੂੰ ਬੈਠਾ ਉਹ ਸਾਹਮਣੇ ਉੱਤੇ 'ਚ ਨਹਾ ਕੇ ਆਉਂਦੇ ਹਾਂ ਹਾਲ ਬੁਰੇ ਹੋਏ ਪਏ ਨੇ ਕੱਪੜੇ ਤਾਂ ਮੈਂ ਜਲਦੀ ਜਲਦੀ 'ਚ ਲਿਆਇਆ ਨਹੀਂ ਸੋਨੂੰ ਦੇ ਕੱਪੜੇ ਪਾਉਂਦੇ ਹਾਂ ਅੱਜ ਜਲਦੀ ਵੀ ਕੀ ਬਸ ਲੇਟ ਸੀਗੇ ਫਿਰ ਵੀ ਸੌ ਗਏ ਰਸਤੇ 'ਚ ਲੇਟ ਹੋਏ ਹਾਂ ਸੋਨੂੰ ਚੜਿਆ ਉੱਪਰ ਗਰਮੀ ਬਹੁਤ ਆ ਪਹਿਲੇ ਨਹਾਈਏ ਫਿਰ ਰੋਟੀ ਰੋਟੀ ਖਾਈਏ
फिर चलांगे हुण इत्थों फिर दुबारा कि सुस्ती उतर जाएगी थोड़ी, फिर बनाने वीडियो पूरी एन सुस्ती पई। चलो मिलते हैं तुहानूं वीडियो बना के अगे। हाँ जी, ते असीं ले आ ना दोनों जने कपड़े लते पा, तंगी नहीं आई कंगी। चलो बाल सैट कर लाँगे हुण, हत्थ धो के धोके राटी खाधी आपां हुण, ते पी रहे हां चाह। तो देख लो होटल जिसे आप रोटी खाधी है हुण बह के, ठंडा पिया बिल्कुल क्योंकि मौसम भी ठीक है। लाई इन्होंने बाबा जी की फोटो और देखिए जूम अगला नहीं हो रहा जूम तो बन गया थोड़े टाइम 10-12 मिनट का तो बन गया ब्लॉग, बाकी होर पा के थोड़ा जहा कर दें 17-18 मिनट का। अच्छ पाने अज या कल फिर देखते हैं अगे का बनाने वापसी का। हले तो जा रहे हैं, लग जाना कल का दिन भी लग जाना। मिलते हैं जी फिर तुम अगे रोड पर। हाँ जी, तो आप मथुरा पहुँच गए हैं, तो आ देख लो आगरा। तो सोनू बाई जी चला रहे गड्डी हूँ, आप भी नहा धो के बैठे आराम नाल। नींद नहीं आ रही हूँ साली, पहले नींद बड़ी आ रही थी। चढ़ रहे हैं उपर न, लेट हो गए, लेट तो नहीं है वैसे, टाइम टाइम तो ही हाँ, पूरे पूरे टाइम से ही हाँ आप, क्योंकि पहले मैं कुवारा ही उदू गड्डी खिंची जाती है ना, सोनू यह भी फर्क पैंदा है ना, पहले कुवारा ही गड्डी खिंची जाती है पहले, पर आप गड्डी भी तो फेल के रखते ही पहले है ना, पहले आप पैर भी पूरा दब के रखते ही गड्डी का। हूँ आप सारा देख रहे हैं तेल भी बी पूरा पूरा मिलता हूँ। चलो कोई गल नहीं, वह भी इशू नहीं है। हाँ, अपनी मथुरा सिटी अपनी नहीं मतलब, कोई वधिया जिहा व्यू तो फिर बनाने वीडियो। रातों रात करना आप लखनऊ बार, लो जी तो आप पहुँच गए आगरा। हाँ वे दुख निवारण साहब गुरुद्वारा आगरा का, असं हूँ जाम च फसे हैं। शाम का टाइम हो गया, 6 बजे का टाइम हो गया। साढ़े सोनू भाई ने भी ब्लॉग छड़ता है, तो कैच करो फटाफट। क्या हो रहा, चलो वो क्या हो गया, वो ही खोलो ये तो, चल। तो सोनू भाजी की एक तो फोटो खिंचनी है जी गुरुद्वारे की, एक मिनट मैं दोबारा बनाना वीडियो जी, पहले दी फोटो खिंचना है। देखी फोटो खिंची दुखनवार साहब गुरुद्वारे की सोनू भाजी के फोन से। आ गुरुद्वारा है बाबू जी, भाजी करो दर्शन सारे जने, वाहेगुरु मेहर करो जी, चढ़ती कला च रखियो। तो बाकी वीडियो बनाने अगे जाके थोड़ी अगे होने, इस बाद आप चढ़ जाना एक्सप्रैस वे तो लखनऊ, लखनऊ एक्सप्रैस वे उस चढ़ जाना। लेट भी नहीं है, आप पूरे पूरे टाइम से हाँ गड्डी, इस टाइम पहले नींद बड़ी आ रही, हूँ नींद नहीं आ रही, गल्ला मारी जा रहे एक दूसरे नाल, फिर कट्ठी नींद आएगी सानू दोनों देख लो। चलो ठीक है जी, गुरुद्वारे के दर्शन हो गए, अज मेरे वाला काम हो गया भाई साहब नाल भी, जिवें मैं कहीं गुरुद्वारे के कोलों लंघ के आ जाता। एक अगे बोर्ड है, वो बोर्ड तो बाद करते हैं बंद, फिर अगे कोई मेन जी जगह की बनावांगे लखनऊ की, जे मैं जागरा तो बनावांगा, नहीं तो नहीं, फिर अगर मऊ जाके बनानी है या देखिए जल्दी बंद कर दी, नहीं मऊ जाके बना के फिर बंद करांगा। इटावा कानपुर ताजमहल यूनिवर्सिटी MG रोड, तो ये देख लो। चलो वीडियो नू करते इत्थे मतलब हूँ स्टॉप कर रहा, फिर अगे बनाने दोबारा। की चीज़ है आगरा दी, इधर देख लो, देखा नहीं मैं, एक दम फोन कटे लोग खोलने से टाइम लग गया थोड़ा।
ਹੈਗਾ ਕਲਕੱਤਾ 1270 ਫਿਰੋਜ਼ਾਬਾਦ ਅਲੀਗੜ। ਚਲੋ ਮੈਂ ਬਣਾਉਂਦਾ ਫਿਰ ਅੱਗੇ ਜਾ ਕੇ ਵੀਡੀਓ, ਗੱਡੀ ਗੁੱਡੀ ਲੱਗ ਲੁੱਗ ਨਾ ਜਾਏ, ਕੰਡਕਟਰੀ ਵੀ ਕਰਨੀ ਪੈਂਦੀ ਹੈ ਕਈ ਵਾਰੀ ਭਾਓ ਸਾਨੂੰ। ਲਓ ਜੀ ਆਪਾਂ ਆਗਰਾ ਐਕਸਪ੍ਰੈਸ 'ਤੇ ਚੜ੍ਹ ਗਏ ਸੀ, ਉਹ ਲਖਨਊ ਐਕਸਪ੍ਰੈਸ 'ਤੇ, ਅਤੇ ਆਹ ਟੂਲ ਆ ਗਿਆ ਸਾਹਮਣੇ, ਆਗਰਾ ਵਿਕਾਸ ਪ੍ਰਤੀਕਰਨ ਆਪ ਸਭ ਸਵਾਗਤ ਕਰਦੇ ਹੈ ਕਰਤਾ ਹੈ। ਤਾਂ ਇਹ ਹੈ ਟੂਲ ਬਾਈ ਜੀ, ਮੈਂ ਪੜ੍ਹਿਆ ਵੀ ਨਹੀਂ ਕਿੰਨੇ ਕਿੰਨੇ ਦੇ ਸੀ, ਕਦੀ ਮੈਨੂੰ ਛੋਟੀ ਗੱਡੀ ਲੈ ਕੇ ਆਉਣਾ ਪੈ ਜਾਂਦਾ। ਦੇਖ ਲਓ ਜੀ ਬਣਾਉਂਦੇ ਹਾਂ ਪੂਰਾ ਇੱਕ ਮਿੰਟ ਦਾ, ਫਿਰ ਇਸ ਤੋਂ ਅੱਗੇ ਚੱਲ ਕੇ ਦੇਖਦੇ ਹਾਂ ਕੁਛ ਹੋਰ ਮਨੋਰੰਜਨ ਵਾਲੀ ਚੀਜ਼। ਇਹ ਕਹਿ ਰਿਹਾ ਲਖਨਊ ਪਾਰ ਕਰਾ ਦਿੰਦਾ ਪੂਰਾ, ਮਤਲਬ ਹੈ ਤਾਂ ਬਹੁਤ ਇੱਥੋਂ ਦੀ ਦੂਰ ਹੈ, ਸਵੇਰੇ 4-5 ਵੱਜ ਜਾਣੇ ਕਹਿੰਦੇ ਪਾਰ ਕਰਦੇ ਕਰਦੇ, ਸੁਣਿਆ ਬਾਕੀ ਪਤਾ ਨਹੀਂ ਜੀ। ਇੱਥੇ ਟਾਈਮ ਲੱਗ ਜਾਣਾ ਜੀ, ਮੈਂ ਵੀਡੀਓ ਕਰਦਾ ਸਟੋਪ ਕਿਉਂਕਿ ਲਾਈਨ ਬੜੀ ਲੰਬੀ ਹੈ। ਚਲੋ ਰੋਕ ਲੈ ਇੱਕ ਮਿੰਟ, ਇਹਨੂੰ ਜਾ ਲੈਂਦੇ, ਇਹਨੂੰ ਬੈਕ ਆ ਲੈਂਦੇ ਪਾਗਲ ਨੂੰ। ਅਤੇ ਆਪਾਂ ਹੈਗੇ ਹਾਂ ਇਸ ਟਾਈਮ ਲਖਨਊ ਲਖਨਊ ਆਗਰਾ ਲਖਨਊ ਹਾਈਵੇ ਦੇ ਉੱਤੇ, ਅਤੇ ਯਾਰ ਗੱਡੀ ਦੀ ਲਾਈਟਾਂ ਡਿੰਮ ਨੇ ਥੋੜ੍ਹੀ ਜਿਹੀ, ਤਾਂ ਮੈਂ ਵੀਡੀਓ ਨਹੀਂ ਬਣਾ ਰਿਹਾ। ਹੁਣ ਦੇਖੋ ਫਿਰ ਤੁਹਾਨੂੰ ਡਿੰਮ ਲਾਈਟਾਂ 'ਚ ਦਿਖਾਉਂਦੇ ਹਾਂ, ਚਲੇ ਗਿਆ ਪਿੱਛੇ ਨਦੀ ਜੀ ਆਈ ਹੋਣੀ ਕੋਈ, ਆਹ ਨੇ ਲਾਈਟਾਂ ਦੇਖ ਲਓ, ਡਿੱਪਰ ਤਾਂ ਹੈ ਹੀ ਨਹੀਂ ਬਿਲਕੁਲ ਵੀ। ਆ ਬੈਠੇ ਨੇ ਸੋਨੂੰ ਉਸਤਾਦ ਜੀ ਸਾਡੇ, ਆਹ ਦੇਖੋ ਡਿੱਪਰ ਮਾਰਾਂਗੇ, ਲਾਈਟ ਹੀ ਬੜੀ ਵਧੀਆ ਚੱਲੇ ਗਈ, ਦੇਖੋ ਕਿੱਧਰ ਚੱਲੇ ਗਈ, ਇਹ ਦੇਖੋ ਲਾਈਟ ਹੀ ਬੜੀ ਵਧੀਆ। ਲਾਈਟਾਂ ਦਾ ਵੀ ਸਵੇਰੇ ਦੇਖਾਂਗੇ, ਇਹਦੀ ਟਿਊਬਾਂ ਟਾਂਬਾ ਟਿਊਬ ਵੀ ਖਰਾਬ ਹੋਣੀ। ਚਲੋ ਬਾਕੀ ਹਾਈਵੇ ਵੇ 300 ਕੁਛ ਕਿਲੋਮੀਟਰ ਦਾ ਚੱਲਦੇ ਹੀ ਪਏ ਹਾਂ ਕਦੋਂ ਦੇ। ਸੋਨੂੰ ਮੀਟਰ ਆਪਾਂ ਉੱਥੋਂ ਜੀਰੋ ਕੀਤਾ ਸੀ? ਨਹੀਂ ਜੀਰੋ ਤਾਂ ਨਹੀਂ ਕੀਤਾ ਸੀ, ਅੰਬਾਲੇ 130 ਕਿਲੋਮੀਟਰ ਸੀ, 683 ਸਾਢੇ 500 ਚੱਲ ਗਈ ਗੱਡੀ, ਕੋਈ ਸਫ਼ਰ ਨਹੀਂ ਕੱਟਿਆ ਆਪਾਂ ਕਿੰਨਾ ਖਾਸ, ਜਿਹੜਾ ਆਪਾਂ ਪਹਿਲੇ ਕੱਟ ਜਾਂਦੇ ਸੀ, ਪਰ ਪਹਿਲੇ ਗੱਡੀਆਂ ਵੀ ਨਵੀਆਂ ਸੀ, ਨਾਲੇ ਟਾਇਰ ਟੱਪੇ ਨਵੇਂ ਸੀ, ਅਤੇ ਥੋੜ੍ਹੇ ਟਾਇਰ ਮਾੜੇ ਨੇ, ਸਾਨੂੰ ਰੋਕਣੀ ਪੈਂਦੀ ਥੋੜ੍ਹੇ ਕਿਲੋਮੀਟਰਾਂ ਬਾਅਦ, 50-60 ਕਿਲੋਮੀਟਰ ਲਾ ਕੇ ਚੱਲੋ ਕਿ ਰੋਕਣੀ ਪੈਂਦੀ ਹੈ। ਅਤੇ ਬਾਈ ਮੈਂ ਸਿੱਖ ਰਿਹਾ ਹਾਲੇ, ਮੈਨੂੰ ਆਉਂਦੀ ਹੁੰਦੀ ਨਹੀਂ, ਮੈਂ ਤਾਂ ਹੀ ਹਾਈਵੇ 'ਤੇ ਫੜਦਾ ਗੱਡੀ ਬਸ। ਅਤੇ ਕੋਈ ਚੱਕਰ ਨਹੀਂ, ਸਿੱਖ ਲਾਂਗੇ। ਅਤੇ ਹੋਰ ਨਵੀਂ ਤਾਜ਼ੀ ਬਾਈ ਦੇਖ ਲਿਆ ਕਰੋ ਵਲੋਗ, ਕੋਈ ਉਹ ਨਹੀਂ ਹੈ, ਸਬਸਕ੍ਰਾਈਬ ਨਾ ਕਰੋ ਬੇਸ਼ੱਕ, ਵਿਊ ਦੇ ਆਇਆ ਕਰੋ, ਮੈਂ ਫਾਇਦਾ ਜੇ ਸਬਸਕ੍ਰਾਈਬਾਂ 'ਚ। ਚਲੋ ਕੋਈ ਨਾ, ਕੋਈ ਚੱਕਰ ਨਹੀਂ, ਦੇਖੋ ਨਾ ਦੇਖੋ ਸਾਨੂੰ ਕੋਈ ਉਹ ਨਹੀਂ ਹੈ, ਇਸ਼ੂ ਨਹੀਂ ਹੈ, ਆਪਾਂ ਬਸ ਮਨੋਰੰਜਨ ਵਾਸਤੇ ਪਾ ਦਿੰਦੇ ਹਾਂ। ਚਲੋ ਫਿਰ ਮਿਲਦੇ ਹਾਂ ਆ ਕੇ ਜਾ ਕਰ ਕਹੀਂ ਲਾਈਟ ਲੂਟ ਵਾਲੀ ਜਗ੍ਹਾ ਪਰ। ਲਓ ਜੀ ਅਸੀਂ ਜਾ ਰਹੇ ਹਾਂ ਅੱਜ ਮਊ, ਵੱਡੀ ਗੱਡੀ ਟਰੱਕ ਦੇਖ ਲਓ ਜੀ, ਅਤੇ ਆਪਾਂ ਵਾ ਇਸ ਟਾਈਮ ਪਾਰਟੀ ਹੋ ਰਹੀ ਹੈ, ਇਹ ਦੇਖੋ ਪਾਰਟੀ ਹੋ ਰਹੀ ਹੈ, ਇਹ ਪਾਰਟੀ ਹੋ ਰਹੀ ਹੈ ਹਮਾਰੀ। ਤੋ ਹਮ ਜਾ ਰਹੇ ਹੈ ਇਸ ਟਾਈਮ ਹੈ ਆਗਰਾ। ਲਓ ਜੀ ਮੈਨੂੰ ਆ ਗਈ ਨੀਂਦ, ਉਹ ਭਰਾ ਦਾ ਘਰੋਂ ਫੋਨ ਆਇਆ ਅਤੇ ਮੈਨੂੰ ਆ ਗਈ ਨੀਂਦ, ਆਪਾਂ ਨੇ ਜਲਦੀ ਜਲਦੀ ਗੱਡੀ 'ਚ ਡਰਾਈਵਰੀ ਚੇਂਜ ਕੀਤੀ ਹੈ, ਉਹ ਭਾਈ ਉੱਧਰ ਬਹਿ ਗਿਆ, ਮੈਂ ਇੱਧਰ ਆ ਗਿਆ, ਮੇਰੀ ਚੱਪਲਾਂ ਉੱਧਰ ਨੇ, ਅਤੇ ਮੈਂ ਨਹੀਂ ਵੀਡੀਓ ਬਣਾ ਰਿਹਾ, ਜੇ ਇੱਥੇ ਮੈਨੂੰ ਉਠਾਏਗਾ ਜਾਂ ਮੈਂ ਉੱਠਾਂਗਾ ਤਾਂ ਇੱਥੇ ਵੀਡੀਓ ਬਣਾ ਲਾਂਗੇ, ਬਾਕੀ ਨਹੀਂ ਬਣਾਵਾਂਗਾ ਮੈਂ। ਚਲੋ ਇਹਦੇ ਵਾਸਤੇ ਹੁਣ ਮੈਨੂੰ ਗੁੱਡ ਨਾਈਟ ਕਰਨ ਦਿਉ। ਠੀਕ ਹੈ ਜੀ, ਹਾਂਜੀ ਗੁੱਡ ਮੋਰਨਿੰਗ ਜੀ, ਅਤੇ ਆਪਾਂ ਲਖਨਊ ਪਾਰ ਕਰਕੇ ਪੂਰਵਾਂਚਲ ਐਕਸਪ੍ਰੈਸ 'ਤੇ ਚੱਲ ਗਏ ਹਾਂ, ਚੜ੍ਹ ਗਏ ਹਾਂ, ਹੋ ਗਏ ਆਪਾਂ ਆ ਗਏ 100-150 ਕਿਲੋਮੀਟਰ ਆ ਗਏ ਹਾਂ ਅੱਗੇ ਲਖਨਊ ਤੋਂ, ਅਤੇ ਰਾਤੀ ਸੌ ਗਏ ਸੀ ਸਵੇਰੇ ਤੜਕੇ ਜੀ ਨੂੰ, ਹੁਣ ਉੱਠੇ ਹਾਂ ਅਤੇ ਚੱਲਦੇ ਪਏ ਹਾਂ, ਮਤਲਬ ਹੁਣ ਨਹੀਂ ਕਾਫੀ ਦੇਰ ਹੋ ਗਈ, ਚਾਹ ਚੂਹ ਪੀ ਕੇ ਆਪਾਂ ਚੱਲਦੇ ਪਏ ਹਾਂ। ਇਹ ਬੈਠੇ ਸਾਡੇ ਉਸਤਾਦ ਜੀ, ਗੁੱਡ ਮੋਰਨਿੰਗ, ਗੁੱਡ ਮੋਰਨਿੰਗ ਜੀ। ਸ਼ਕਲਾਂ ਦੇ ਬੱਜੇ ਪਏ ਨੇ ਬੈਰਾਂ, ਕਿਉਂਕਿ ਘਰ ਹੁੰਦੇ ਦੂਜੀ ਕੰਘੀ ਹੁੰਦੀ ਗੋਲ ਵਾਲੀ, ਉਹ ਮਾਰਦੇ ਬਾਲ ਬੂਲ ਜੇ ਠੀਕ ਰਹਿੰਦੇ ਨੇ ਥੋੜ੍ਹੇ।
ਇੱਥੇ ਦੂਜੀ ਹੈ ਚੌਰਸ ਵਾਲੀ। ਚਲੋ ਜੀ ਫਿਰ ਹੁਣ ਆਪਾਂ ਮਊ ਜਾ ਕੇ ਹੀ ਪਾਵਾਂਗੇ ਵੀਡੀਓ, ਮੈਂ ਕਰਾਂਗਾ ਖਤਮ, ਫਿਰ ਉੱਥੋਂ ਵਾਪਸੀ ਦੀ ਬਣਾਵਾਂਗੇ ਆਪਾਂ, ਸ਼ੁਰੂ ਕਰਾਂਗੇ। ਚਲੋ ਮਿਲਦੇ ਹਾਂ ਆਪਕੋ ਮਊ ਕੇ ਬਾਅਦ ਅਗਲੀ ਵੀਡੀਓ ਮੇਂ। ਹਾਂਜੀ ਤੇ ਆਪਾਂ ਪਹੁੰਚ ਗਏ ਸੀ, ਤੇ ਪਹਿਲੀ ਗੱਲ ਇੱਕ ਹੋਰ ਹੀ ਸਾਹਮਣੇ ਗੱਡੀ ਖੜੀ ਹੈ, ਖਾਲੀ ਹੋ ਰਹੀ ਹੈ, ਅੱਧੀ ਗੱਡੀ ਹੁਣ ਹੋ ਰਹੀ ਹੈ ਖਾਲੀ, ਰਾਤ ਹੈ, ਰਾਤ ਦਾ ਟਾਈਮ ਹੈ, ਤੇ ਅੱਧੀ ਗੱਡੀ ਸਵੇਰੇ ਹੋਏਗੀ ਤੜਕੇ 'ਚ ਖਾਲੀ। ਤੇ ਬਾਕੀ ਮੈਂ ਵੀਡੀਓ ਰਸਤੇ 'ਚ ਤਾਂ ਨਹੀਂ ਬਣਾਈ, ਬਾਕੀ ਸੋਨੂੰ ਦੇ ਉਹਦੇ 'ਚ ਦੇਖ ਲਓ ਤੁਸੀਂ ਵੀਡੀਓ। ਤੇ ਕਿਉਂਕਿ ਮੇਰੀ ਹੋ ਗਈ ਸੀ ਬੈਟਰੀ ਲੋਅ, ਲੀਡ ਨਹੀਂ ਮਿਲਦੀ ਪੀ ਸੀ ਸੀ ਵਾਲੀ, ਕਿਉਂਕਿ ਐਕਸਪ੍ਰੈਕਸ ਵੇ 'ਤੇ ਕੋਈ ਵੀ ਜੋ ਨਹੀਂ ਸੀ, ਦੁਕਾਨ ਦਕੂਨ 'ਤੇ ਬੜੀ, ਮੈਂ ਕਹਿ ਰਿਹਾ ਚਾਹ ਵੀ 60-70 ਕਿਲੋਮੀਟਰ ਬਾਅਦ ਮਿਲਦੀ ਸੀ ਪੀਣ ਨੂੰ। ਚਲੋ ਉਹ ਵੀ ਕੋਈ ਚੱਕਰ ਨਹੀਂ। ਅਤੇ ਉਸ ਤੋਂ ਬਾਅਦ ਆਪਾਂ ਹੁਣ ਪਹੁੰਚੇ, ਅਤੇ ਉਹ ਸਾਹਮਣੇ ਬਾਟ ਭਾਜੀ ਦੀ ਗੱਡੀ ਹੈ, ਉਹਨਾਂ ਦੇ ਵਿੱਚ ਫਿਰ ਚਾਰਜਿੰਗ ਲਾਈ ਸੀ, ਹੁਣ ਆਪਾਂ ਚਾਰਜਿੰਗ ਕਰਕੇ ਮੈਂ ਹੁਣ ਬਾਹਰ ਕੱਢਿਆ ਫੋਨ, ਅਤੇ ਉਹ ਬੈਠੇ ਨੇ ਉੱਧਰ, ਅਤੇ ਮੈਨੂੰ ਥੋੜ੍ਹੀ ਜਿਹੀ ਸੰਗ ਲੱਗਦੀ ਹੈ ਵੀਰ, ਕੋਈ ਚੱਕਰ ਨਹੀਂ ਯਾਰ, ਹੌਲੀ ਹੌਲੀ ਖੁੱਲ੍ਹ ਜਾਂਗੇ। ਅਤੇ ਆਹ ਮੰਡੀ ਹੈ ਇੱਥੇ ਦੀ ਮਊ ਦੀ, ਅਤੇ ਇਸ ਟਾਈਮ ਟਾਈਮ ਹੋਇਆ ਘੱਟ ਹੀ ਹੈ ਟਾਈਮ, 'ਤੇ 7 ਵਜੇ ਨੇ, ਅਤੇ ਅੰਧੇਰਾ ਚੜ੍ਹ ਗਿਆ, ਚੰਦਾ ਮਾਮਾ ਜੀ ਆ ਗਏ ਹਾਂ ਉੱਪਰ, ਅਤੇ ਦੇਖਦੇ ਹਾਂ ਆਪਾਂ ਸੌਣ ਦਾ ਜੁਗਾੜ ਲਾਉਂਦੇ ਹਾਂ ਫਿਰ। ਅਤੇ ਮੱਛਰ ਬੜਾ, ਨਾਲੇ ਨੀਚੇ ਕਿਚੜੀ ਬੜੀ ਹੈ, ਗੱਡੀ ਗੁੱਡੀ ਕੱਢ ਕੇ ਦੇਖਾਂਗੇ ਕਿਧਰੇ ਹੋਰ ਲਾਉਂਦੇ ਹਾਂ। ਅਤੇ ਚਲੋ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਵਲੋਗ 'ਚ, ਅੱਜ ਕਰਦੇ ਹਾਂ ਵਲੋਗ ਦਾ ਐਂਡ, ਅਤੇ ਕੱਲ੍ਹ ਨੂੰ ਆਪਾਂ ਗੱਡੀ ਖਾਲੀ ਕਰਕੇ ਫਿਰ ਸ਼ੁਰੂ ਕਰਾਂਗੇ ਨਵਾਂ ਵਲੋਗ, ਠੀਕ ਹੈ ਜੀ। ਜੇ ਕਿਸੇ ਭਾਈ ਨੂੰ ਵਧੀਆ ਲੱਗਿਆ ਵਲੋਗ, ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਰ, ਕੋਈ ਕਮੀ ਪੇਸ਼ੀ ਹੋਏ ਤਾਂ ਦੱਸਿਓ। ਆਹ ਮੈਂ ਵੈਸੇ ਹੀ ਆ ਗਿਆ, ਵੈਸੇ ਵੀ ਦਿਲ ਕਰਦਾ ਪਿਆ ਕਿ ਵੱਡੀ ਗੱਡੀ ਚਲਾਈਏ, ਚਲਾ ਲੈਣਾ ਮੈਂ, ਕੋਈ ਉਹ ਨਹੀਂ ਹੈ, ਬਾਕੀ ਹਿੱਲ ਏਰੀਆ ਦਾ ਥੋੜ੍ਹਾ ਉਹਦਾ ਚਲਾਈ ਨਹੀਂ, ਹਿੱਲ ਏਰੀਆ 'ਚ ਨਹੀਂ ਚਲਾਈ, ਲੋਕਲ 'ਤੇ ਆਪਣਾ ਚਲਾ ਲੂ ਗੱਡੀ ਕਿੱਧਰੇ ਵੀ। ਚਲੋ ਕੋਈ ਗੱਲ ਨਹੀਂ ਜੀ, ਹੁਣ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ।